سال پہلے پردہ کر گئے، فرمایا
کو آنکھ سے نہیں دیکھا جاتا, دل سے دیکھا جاتا ہے. آنکھ سے دیکھا جاتا ہوتا تو مروان دیکھ لیتا, آنکھ سے دیکھا جاتا تو پھر بتا تو صحیح ابو جہل دیکھ لیتا, ابو لہب دیکھ لیتا. یہ دل سے نظر آتا ہے, آتا ہے تو صدیق کو نظر آتا ہے, فاروق کو نظر. شاباش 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 شاباش. فاروق کو نظر آتا ہے, ذی‌النورین کو نظر آتا ہے, علی و بلال کو نظر آتا ہے. جڑے ویلے قبلہ انہیں اکھ بند کی تھی, فرمایا اکھ بند کر مدینے دے منہ کر کے ادن یا رسول اللہ, اور تسی بھی اکھ بند کر لو, متن سونا کرم فرما دے وے. یا رسول اللہ یا رسول اللہ, علی دا سفر ویکھو تے مہربانی کرو اینو دیدار کراؤ. اب آ گئی اکھ بند کرنے دا کم, دیدار کراون ساڈا کم. اکھ بند ہوئیے اکھ بند ہوئیے, بندے جنون چ بول دن, بندے کرکٹ میچاں وچ بول دن. او جڑا بول رہے ہن پتہ نہیں کون بولدا ہے, او نعرہ لا کے آدا ہے, نعرہ مار علی دا حبدار, علی دا نعرہ مار, علی دا حبدار, علی دا مار. ہاتھ جا کے نارا حیدری, نارا مار علی دا حبدار. ہاتھ نہیں بچا رہے, چلو خیر نہیں بچے, نارا مار علی دا حبدار, علی دا نارا مار, علی دا حبدار, علی دا. سبحان اللہ, بابے دا صبر وی, اللہ تعالی نصیحت دے وے, بابے دا صبر وی, بابے دا صبر وی. پھر وڈے بھرا دا صبر ہی دساں, نکرانی نو آکھے اما روٹی لایا, آئے جڑا نکرانی نو اما آکھے اونوں امام حسن آ گیا, جڑا اپنی اما نو اما نہ آ کے پھر انہوں جڑا کو جا دینا. تسی اپنی زبان چ جان دے ہو, جڑا نکرانی نو بھی اما آکھے انہوں امام حسن آ دینا. اما جی نکرانی آ, فرمایا روٹی لیا. نکرانی جلدی نال روٹی پکا کے سالن لا کے چھپی وچ رکھ کے ایویں حاضر کرن لگی, تے جلدی دی وجہ نال سالن ڈل گیا. امام حسن دے چہرے تے آیا, روٹی منہ تے آئی, گرم روٹی گرم سالن. تیرے جیسا ہوئے آ برتن توڑ دے وے ہا, لیکن وڈے لوگ تو پھر وڈے. شاباش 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 شاباش.
डीजी साबर वलिया ले ओ तकरीर रिकॉर्ड कर लो अल्लाह तुजा हयातियां करे आप दे चेहरे ते साला ना आया आपने नुकरानी वाल वेखिया ते नुकरानी फिर कोई चीमे ते चट्ठे दी ता ना है बलोचां दी ना है वड़ैचां दी ना है शेखां दी ना है राणियां दी ना है नबी दे नवासे दी उन्हें कले हसन नाराज होया तो मेरा बचना ही कख नहीं उन्हें फिर कुरान दा सहारा लिया उन्हें कुरान दी एक आयत नु तीन जगह ते पढ़िया आखन लगी वल कादमी न लगेगा जो गुस्सा पी जाते हैं हसन फरमेंदे जा बीबी असा तेनू माफ कर दिता है आपने फरमाया जा बीबी असा पहले तेन माफ किया हुण तेको आजाद किया एहसान करने वालों को दोस्त रखता है हसन उठ के खड़े हो गए जेब चो 5000 दिरहम कढ़िया फरमाया बीबी जा पहले हमने तुझे माफ किया फिर तुझे आजाद किया जा अब हमने तुझे जहन्नम से भी आजाद कर दिया क्या बात सुभान अल्लाह मैं सदके हाथ बुलंद करके मेरे मुर्शिद का नारा नारा रिसाल लब्बै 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 या रसूल अल्लाह लब्बै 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 या रसूल अल्लाह लब्बै लब्बै बंदे ये समझ रहे थे शायद महफिल मुक गई इवे मुक गई हमने कबर में नहीं मुकना इथे महफिल मुक गई ये महफिल नहीं मुकदी जिस महीने में नाजिल हुए मुस्तफा उस मुकद्दस महीने की क्या बात है मुस्तफा मिल गए सबके दिल खिल गए प्यार के इस करीने की क्या बात है वो तेरे बच्चों का नौकर फरिश्ता भला तुझे पढ़ाए भी क्या तुझे सिखाए भी क्या तेरे सीने में दिल दिल में कुरान है या नबी तेरे सीने की क्या बात है जी बस करो जी बस करो मैंने नौकरी करना बड़ा थोड़ा टाइम रह गया बेटा बैठ जाओ नाने दा सबर भी सुभान अल्लाह बाबे दा सबर भी जी बस करो जी हुण बस करो मैं थोड़ा जिहा करबला दा जिक्र करना चाह रहा फिर तुसीं कर लवाए नाने दा सबर भी अच्छा सिपारा कित्थे होई दी जिथे मैं पढ़िया तुसीं भुल्लिया नहीं पिछली तीन दफा गई फिर भी नहीं भुल्लिया सिपारा केड़ा सोनी दाड़ी वाला बेटा अल्लाह तेरी हयाती करे कोई मेहंदी भेरे दी सुन्नत रखा भया रौनक वेकी चेहरे दी हटियां ते खन महया बंदे आ दे ना असी ओ नहीं है ठोले ते माहिए पढ़िए जेडे ठोले माहिए से पढ़ते हैं मुल्ला असा तेरे पिऊ दे नां दे नहीं पढ़ते असा नबी दे नां दे पढ़ते हैं जिथो जिथो तू पढ़ता है वह भी सानू पता सा चिट्टी दाड़ी इतना चुप कर जाना है जेड़े मोड़ तू किस्त लेना रह गया वे भी सानू पता है मैं आधा क्या पिया हटियां ते खंड महया नाम है मुहम्मद दा साड़ी अखियां दी ठंड महया क्या बात है थोड़ी सैयद मैं बिचो दुआ दे रहे सैयद आखिर है साड़ा नौकर जल्दी जल्दी जी जल्दी जल्दी नाने दा सबर भी सुभान अल्लाह बाबे दा सबर भी वड्डे भीरा दा सबर भी ते मेरे पीर दा सबर जन्ने दे ते कुरान पढ़िया ओदा सबर ओदा सबर ओदा सबर तेनू महफिल विच कोई ए नहीं चकर रहे
ਤੂੰ ਇਥਾਈਓ ਦੇ ਕੋਲ ਬਦਲਾ ਲੈ ਲੈਸ ਬਈ ਸਹੀ ਵੀ ਯਾਦ ਆ ਕੋਈ ਤੈਨੂੰ ਥੱਕਾ ਚਾ ਦੇਵੇ ਤੂੰ ਇਥਾਈ ਬਦਲਾ ਲੈ ਲੈਸ ਚਾਵਾ ਕੁਰਾਨ ਮੇਰੇ ਸਰ ਤੇ ਰੱਖ ਤਿੰਨ ਚਾਰ ਪੰਜ ਛੇ ਸੱਤ ਸੱਤ ਮੁਹਰਮ ਤੱਕ ਦਸ ਦਫਾ ਹੋਰ ਨੇ ਖੈਮੇ ਪਟਵਾਇਣ ਹੁਸੈਨ ਅਲਿਫਤ ਬੇ ਵੀ ਨਹੀਂ ਬੋਲਿਆ ਜਲੇ ਦਸ ਮੁਹਰਮ ਦੀ ਸਵੇਰ ਨੂੰ ਆਇਆ ਹੈ ਅਦੇ ਲਜਪਾਲਾ ਮਜ਼ਿਆਤਿਆ ਬਣਾ ਕੀ ਚਾਹਣ ਹੁਣ ਮੈਨੂੰ ਮਾਫ ਕਰ ਰਾਤ ਦਸਵੀਂ ਦੀ ਰਾਤ ਆਈ ਮੈਂ ਖਾਬ ਚ ਵੇਖਿਆ ਹੈ ਜਿੱਥੇ ਯਲੀ ਦੇ ਉਹ ਜਹੰਨਮ ਹੈ ਜਿੱਥੇ ਤੂੰ ਹੈ ਉਹ ਜੰਨਤ ਹੈ ਹਾਏ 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 ਸ਼ਾਬਾਸ਼ ਸ਼ਾਬਾਸ਼ ਮੇਰਾ ਛਲਕਦਾ ਹੋਇਆ ਬਜਮਾ ਤੁਹਾਡੀ ਕੀ ਬਾਤ ਹੈ ਜਿਹੜੇ ਇੰਜ ਕਰਕੇ ਖੜੇ ਹੋ ਦਿਲ ਕਰਦਾ ਮੈਂ ਤੁਹਾਡਾ ਫੋਟੋ ਖਿੱਚ ਕੇ ਸੈਲਫੀ ਬਣਾ ਲਵਾਂ ਤੇ ਲੋਕਾਂ ਨੂੰ ਆਖਾਂ ਐਸੇ ਸੁਣਾ ਕਰਦੇ ਥੇ ਐਸੇ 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 ਖੁਦਾ ਦੀ ਕਸਮ ਹੈ ਫਰਮਾਇਆ ਰਾਤ ਵੇਖੀ ਆਏ ਜਹਾਂ ਆਪ ਹੈ ਵੋ ਜੰਨਤ ਹੈ ਜਹਾਂ ਯਲੀਦੀਅਤ ਹੈ ਵੋ ਜਹੰਨਮ ਹੈ ਤੇਰੇ ਦਰਵਾਜ਼ੇ ਤੇ ਆਇਆ ਮਾਫ ਚਕਰ ਖਾਲਸ ਯਾਲਵੀ ਹੁਸੈਨ ਜਿੱਥੇ ਬੈਠਾ ਉੱਠ ਕੇ ਖੜਾ ਹੋ ਗਿਆ ਹੈ ਫਰਮਾਇਆ ਹੋਰ ਮੁਝੇ ਯੇ ਬਤਾ ਤੇਰੀ ਮਾਂ ਨੇ ਤੇਰਾ ਨਾਂ ਕਿਆ ਰੱਖਿਆ ਫਰਮਾਇਆ ਹੋਰ ਫਰਮਾਇਆ ਹੋਰ ਕਾ ਮਾਨਾ ਆਜ਼ਾਦ ਹੈ ਆਜ਼ਾਦ ਹੈ ਆ ਤੇਰੀ ਮਾਂ ਨੇ ਤੇਰਾ ਨਾਮ ਹੋਰ ਰੱਖਿਆ ਹੋਰ ਕਾ ਮਾਨਾ ਆਜ਼ਾਦ ਹੈ ਮੈਨੂੰ ਸੀਨੇ ਨਾਲ ਬਾਦ ਚ ਲੱਗੀ ਅਸਾਂ ਤੈਨੂੰ ਹੁਣ ਜਹੰਨਮ ਤੋਂ ਵੀ ਆਜ਼ਾਦ ਕਰਾਂਗੇ ਪਾ ਪਾਕਿਸਤਾਨ ਦਾ ਮੇਰਾ ਅਮੀਰ ਉਲ ਮੁਜਾਹਿਦੀਨ ਦੇਵੇ ਉਹ ਵੀ ਵਾਹਵਾ ਨਾ ਤੇ ਜਿਹਨੂੰ ਹੁਸੈਨ ਦੇਵੇ ਉਹ ਠਹਿਰ ਜਾ ਤੂੰ ਤੂੰ ਬਣ ਲੈਣਾ ਆਖੀ ਆ ਇਹ ਨਾ ਹੋਵੇ ਨਾ ਆ ਤੂੰ ਆਰਾਮ ਨਾਲ ਬਾਈ ਮੈਂ ਬੰਦੇ ਵੇਦਾਂ ਜਿਹਨੂੰ ਹੁਸੈਨ ਟਿਕਟ ਦੇਵੇ ਜਿਹਨੂੰ ਹੁਸੈਨ ਦੇਵੇ ਕੈਮਰਾਮੈਨ ਆਪ ਹੈਰਾਨ ਹੋਏ ਖੜੇ ਹੈ ਹੈਰਾਨ ਨਾ ਹੋ ਉਤਰ ਕਰ ਗਿਰ ਕਰ ਸੰਭਲ ਕਰ ਵੋ ਅਕਸਰ ਪਾਰ ਹੋਤੇ ਹੈ ਕੋਈ ਲੰਗਰ ਕੋਈ ਸ਼ੇਰੇ ਲੰਗਰ ਪਾਰ ਹੋਤੇ ਹੈ ਨਬੀ ਕੀ ਮੁਹੱਬਤ ਕਾ ਸਮੁੰਦਰ ਵੀ ਅਜਬ ਹੈ ਜਾਫਰ ਜੋ ਇਸ ਮੇ ਡੂਬ ਜਾਤੇ ਹੈ ਵੋ ਅਕਸਰ ਪਾਰ ਹੋਤੇ ਹੈ ਦਾਦਾ ਅੱਜ ਆਪਣੀ ਮਰਜ਼ੀ ਤੇ ਤੁਸੀਂ ਟਾਈਮ ਦਿੱਤਾ ਫਿਰ ਆਇਆ ਤਾਂ ਸਭ ਤੇ ਆਖਿਰ ਚ ਪੜ੍ਹਾਂਗਾ ਟਾਈਮ ਵੇਖਾਂਗਾ ਨਹੀਂ ਚਲੇ ਜੰਨਤ ਮਿਲਿਆ ਨਾ ਹੋਰ ਨੂੰ ਟਿਕਟ ਕਰਾਰ ਦੇ ਹੁਸੈਨ ਜ਼ਿੰਦਗੀ ਸਵਾਰ ਦੇ ਸ਼ਾਬਾਸ਼ ਸ਼ਾਬਾਸ਼ ਚੈਨ ਦੇ ਨਜ਼ਰ ਪਿਆ ਕਰਦਾ ਤੁਹਾਡੇ ਮੁਰੀਦਾਂ ਦੀ ਨਜ਼ਰ ਮੈਂ ਆਦਾ ਕਿਆ ਪਿਆ ਮੈਂ ਆਦਾ ਕਿਆ ਪਿਆ ਉਹ ਜਾਣਦਾ ਹੈ ਜਹਾਨ ਸਾਰਾ ਚੰਗਾ ਲੱਗਦਾ ਹੈ ਇਹਦੇ ਪਿਓ ਦਾ ਨਾਰਾ ਕਸਮ ਰੱਬ ਦੀ ਜਨਤਾ ਵਡੇਂਦਾ ਹੈ ਸੁਭਾਨ ਅੱਲਾਹ ਖਾਲਸ ਯਾਲ ਵੀ ਹੈਰਾਨ ਹੋਇਆ ਬੈਠਾ ਵੀ ਮੇਰੇ ਬਾਬੇ ਦੇ ਉਸ ਤੇ ਆਉਂਦਾ
ਹੁੰਦਾ ਉੱਥੇ ਠੰਡਾ ਹੋ ਜਾਂਦਾ, ਇੱਥੇ ਪਤਾ ਨਹੀਂ ਮੇਰੇ ਉਸਤਾਦ ਨੂੰ ਕਿਆ ਹੋਇਆ ਬੈਠਾ ਹੈ। ਐਸਾ ਮਜਮਾ ਲਿਆ ਤਾਂ ਮੈਂ ਫਿਰ ਗੱਲ ਕਰ ਰਹਾ ਹਾਂ, ਮੈਂ ਕਿਆ ਦੱਪਿਆ ਇਹਨੂੰ ਨਹਾਂਦਾ ਮੁਠੀਆਂ ਤੇ ਚਹਿੰਦਾ ਏ ਕਸਮ ਰੱਬ ਦੀ ਜੰਨਤਾਂ ਵੜੇਂਦਾ ਏ ਬੁੱਢੇ ਮੇੜੇ ਵੀ ਤਾਰ ਦੇਂਦਾ ਏ ਬੁੱਢੇ ਮੇੜੇ ਵੀ ਤਾਰ ਦੇਂਦਾ ਏ ਹੁਸੈਨ ਜ਼ਿੰਦਗੀ ਸਵਾਰ ਦੇਂਦਾ ਏ ਚੈਨ ਦੇਂਦਾ ਏ ਕਰਾਰ ਦੇਂਦਾ ਏ ਚੈਨ ਦੇਂਦਾ ਏ ਕਰਾਰ ਦੇਂਦਾ ਏ ਹੁਸੈਨ ਜ਼ਿੰਦਗੀ ਸਵਾਰ ਦੇਂਦਾ ਏ। ਤੈਨੂੰ ਇੱਥੇ ਕੋਈ ਇੰਜ ਕਰੇ ਤਾਂ ਤੂੰ ਮਾਰਦਾ ਹੈ। ਲਿਆ ਕੁਰਾਨ ਮੇਰੇ ਸਰ ਤੇ ਰੱਖ, ਲਿਬਾਸ ਹੈ ਫਟਾ ਹੁਆ ਗੁਬਾਰ ਮੇ ਅਟਾ ਹੁਆ, ਯੇ ਕਿਸ ਕਾ ਨੂਰ ਉਲ ਐਨ ਹੈ, ਯੇ ਬਿਲ ਯਕੀਨ ਹੁਸੈਨ ਹੈ, ਯੇ ਬਿਲ ਯਕੀਨ ਹੁਸੈਨ ਹੈ, ਬਿਲ ਯਕੀਨ ਹੁਸੈਨ। ਤੇਰੇ ਪੁੱਤਰ ਨੂੰ ਖੁਦਾ ਦੀ ਕਸਮ ਹੈ, ਡਾਕਟਰ ਟੀਕਾ ਹੀ ਲਾਵੇ ਨਾ ਤਾਂ ਤੇਰੇ ਅੱਖਾਂ ਵਿੱਚੋਂ ਹੰਝੂ ਹੋ ਜਾਣ, ਤੈਨੂੰ ਪੁੱਤਰ ਦਾ ਪਿਆਰ ਹੈ। ਅਸੀਂ ਰੋਂਦੇ ਹਾਂ ਤੇ ਮੌਲਵੀਆਂ ਦੇ ਰੋਂਦੇ ਨੇ ਰੋਂਦੇ ਨੇ, ਮਾਇਆ ਦਾ ਤੇਰੇ ਬੱਚੜੇ ਮਰਨ ਤੇ ਤੂੰ ਰੋ, ਤੇਰੀ ਬੀਵੀ ਮਰੇ ਤੂੰ ਰੋ, ਤੈਨੂੰ ਕਿਆ ਪਤਾ। ਨਬੀ ਹੁਸੈਨ ਨੂੰ ਝੋਲੀ ਵਿੱਚ ਬਿਲਾ ਕੇ ਰੋਣਾ, ਮੈਂ ਤਾਂ ਸ਼ਹਾਦਤ ਪੜ ਕੇ ਰੋਣਾ। ਖਾਂਦਾ ਵੀ ਉਹਨਾਂ ਦੇ ਸਦਕੀਆਂ ਹੈ, ਕੁਰ ਕੁਰ ਵੀ ਉਹਨਾਂ ਦੀ ਕਰਦਾ। ਉਹ ਸਾਡੇ ਕੋਈ ਰੋਣ ਦੇ ਮੁਹਤਾਜ ਨਹੀਂ। ਹੁਸੈਨ ਤੇਰੇ ਗਮ ਮੇਂ ਕਾਇਨਾਤ ਰੋਤੀ ਹੈ, ਨਿਕਲ ਕੇ ਦਿਨ ਰੋਤਾ ਹੈ, ਛੁਪ ਕੇ ਰਾਤ ਰੋਤੀ ਹੈ। ਸ਼ਾਹ ਜੀ ਇਹ ਮੁੱਲਾ ਬੜਾ ਜ਼ਾਲਿਮ ਹੈ, ਖੁਦਾ ਦੀ ਕਸਮ ਹੈ, ਇਸ ਤੋਂ ਵੱਡਾ ਸਬਰ ਮੈਂ ਦੱਸਾਂ। ਉਸ ਅਕਬਰ ਦਾ ਕਿਆ ਜ਼ਿਕਰ ਕਰਾਂ, ਮੇਰੇ ਬੱਚੇ ਆਖ ਰਹੇ ਹਨ ਕੋਈ ਬਿਜਲੀ ਚਲੀ ਗਈ, ਕੋਈ ਨਿਜ਼ਾਮ ਧਰਮ ਬਰਮ ਹੋ ਗਿਆ, ਤੁਸੀਂ ਫਿਰ ਵੀ ਵਫਾ ਕੀਤੀ, ਤੁਸੀਂ ਵੀ ਮਾਫ਼ ਕਰਦੀ ਵੈ, ਤੁਸੀਂ ਵੀ ਮਾਫ਼ ਕਰਦੀ ਵੈ। ਯਕੀਨ ਫਰਮਾਓ ਇਸ ਤੋਂ ਵੱਡਾ ਸਬਰ ਕਿਆ ਹੋ ਸੀ। ਪੋਤਰਾ 18 ਸਾਲ ਦਾ ਹੋਵੇ, ਸ਼ਕਲ ਨਾਨੇ ਦੀ ਹੋਵੇ, ਸੀਨੇ 'ਤੇ ਬਰਛੀ ਲੱਗੀ ਹੋਵੇ, ਅਤੇ ਹੁਸੈਨ ਆ ਕੇ ਅੱਲਾ ਜੀ ਮੈਂ ਤੂੰ ਰਾਜ਼ੀ ਮੈਂ ਉਹ ਰਾਜ਼ੀ, ਮੈਂ ਆਪਣੇ ਜਜ਼ਬਾਤ ਕੰਟਰੋਲ 'ਚ ਰੱਖ ਕੇ ਪੜ੍ਹ ਰਿਹਾ। ਮੈਂ ਨਹੀਂ ਜਗ੍ਹਾ ਜਗ੍ਹਾ 'ਤੇ ਧੱਕੇ ਖਾ ਦੇਣ, ਮੈਨੂੰ ਪਤਾ ਜੰਗ ਵਿੱਚ ਲੋਕ ਕਿਵੇਂ ਸੁਣਦੇ ਨੇ, ਮੈਨੂੰ ਪਤਾ ਉਕਾੜਾ ਵਿੱਚ ਕਿਵੇਂ ਸੁਣਦੇ ਨੇ, ਮੈਨੂੰ ਪਤਾ ਫੈਸਲਾਬਾਦੀ ਕਿਵੇਂ ਸੁਣਦੇ ਨੇ। ਤੁਹਾਨੂੰ ਨਹੀਂ ਪਤਾ ਮੈਂ ਕਿੱਥੇ ਗਿਆ ਬੈਠਾ, ਤੁਹਾਡੇ ਵਿੱਚੋਂ ਕਈ ਕਈ ਬੰਦੇ ਹਨ ਜਿਨ੍ਹਾਂ ਨੂੰ ਪਤਾ ਮੈਂ ਗਿਆ ਬੈਠਾ। ਅਲੀ ਅਕਬਰ ਉਹ ਹਾ ਮੇਰੇ ਬੱਚੋ ਜਿਹਦੀ ਸ਼ਕਲ ਨਾਨੇ ਰਸੂਲ ਨਾਲ ਮਿਲਦੀ ਹੈ, ਜਿਹੜੇ ਬੇਔਲਾਦ ਬੈਠੇ ਵੇ ਔਲਾਦ ਮੰਗ ਲਵੇ, ਜਿਹੜੇ ਬੇਰਿਸਕ ਬੈਠੇ ਵੇ ਰਿਸਕ ਮੰਗ ਲਵੇ। ਸਲਾਮ ਹੈ ਇਸ ਛੱਕ ਦੇ ਲੋਕਾਂ ਨੂੰ, ਸਹੀ ਆਜ਼ਾਦਾ ਤੈਨੂੰ ਸਲਾਮ ਹੈ, ਤੇਰੀ ਕਿਆਦਤ 'ਚ ਪ੍ਰੋਗਰਾਮ ਹੁੰਦਾ ਪਿਆ। ਅੱਲਾ ਤੇਰੇ ਤੇਰੀ ਆਲ ਨੂੰ ਇਸਤਾਂ ਤਾਂ ਫਰਮਾਵੇ, ਅੱਲਾ ਮੈਂ ਖਾਲੇ ਤੇਰੀ ਫਸਾਹਤ 'ਚ ਅੱਲਾ ਬਰਕਤਾਂ ਪਾਵੇ। ਜਿਹੜੇ ਬਿਮਾਰ ਬੈਠੇ ਵੇ ਸੀਅਤ ਮੰਗ ਲਵੇ, ਸਾਹਮਣੇ ਪੁੱਤਰ ਹੈ, ਸੀਨੇ 'ਤੇ ਬਰਛੀ ਦਾ ਫਲ ਹੈ। ਹੁਸੈਨ ਫਰਮਾਉਂਦੇ ਅਕਬਰ ਅਕਬਰ, ਨਿਮੀ ਨਿਮੀ ਆਵਾਜ਼ ਆਈ ਹੈ, ਜੀ ਬਾਬਾ। ਫਰਮਾਇਆ ਅਕਬਰ ਤੂੰ ਮੈਨੂੰ ਲੱਭਦਾ ਨਹੀਂ ਵੀ ਪਿਆ। ਫਰਮਾਇਆ ਬਾਬਾ ਮੈਂ ਉੱਥੇ ਹਾਂ ਜਿੱਥੇ ਦਾਦਾ ਦਾਦੀ ਅੰਮਾ ਕੰਕਰ ਚੁਣਦੀ ਵਧੀ ਗਈ। ਸੁਣੋ ਮੇਰਾ ਬੇਟਾ ਸੁਣੋ, ਹੁਣ ਬੈਠ ਜਾਓ ਆਰਾਮ ਨਾਲ, ਸਹੀ ਕੱਢ ਲਓ ਮੇਰੇ ਪੁੱਤਰੋ, ਤੁਸੀਂ ਬੜਾ ਮੇਰਾ ਸਾਥ ਦਿੱਤਾ ਹੈ। ਹੁਸੈਨ ਬਾਦਸ਼ਾਹ ਅਕਬਰ ਦੀ ਆਵਾਜ਼ ਸੁਣ ਕੇ ਆਣ, ਤੇਰੇ ਬੱਚੇ ਜੀਵਨ ਆ ਕੇ ਆਪਣੀ ਝੋਲੀ ਵਿਛਾਈਏ। ਅਕਬਰ ਦਾ ਸਰ ਇਵੇਂ ਚਾਹ ਕੇ ਝੋਲੀ ਵਿੱਚ ਰੱਖਿਆ, ਮੱਥਾ ਚੁੰਮ ਕੇ ਆ ਜਾਣਾ। ਅਕਬਰ ਅੱਖ ਖੋਲ, ਮੈਂ ਤੇਰਾ ਬੁੱਢੜਾ ਪਿਓ ਹਾਂ। ਅਕਬਰ ਮੈਂ ਤੇਰਾ ਪਿਆਸਾ ਪਿਓ ਹਾਂ। ਅਕਬਰ ਅੱਖ ਖੋਲੋ, ਮੇਰਾ ਲਾਜ਼ੇ ਦਾ ਮਹਿਮਾਨ ਬਛੜਾ, ਅੱਖ ਖੋਲ। ਅਕਬਰ ਇਵੇਂ ਅੱਖ ਖੋਲੀਏ, ਅਤੇ ਫਰਮਾਨ ਬਾਬਾ ਇੱਕ ਸਵਾਲ ਕਰਾਂ ਜਵਾਬ ਦੇ ਸੋ। ਫਰਮਾ ਮੇਰਾ ਪੁੱਤਰ ਬੋਲ। ਬਾਬਾ ਜਿਹੜੇ ਟੋਰੀ ਆ ਹਾਵੀ, ਤੇਰੀ ਦਾੜੀ ਕਾਲੀ ਹੈ, ਹੁਣ ਤੇਰੀ ਸਫੈਦ ਕਿਉਂ ਹੋ ਗਈ? ਅੱਲਾ ਤੁਹਾਡੇ ਆਂਸੂ ਕਬੂਲ ਫਰਮਾਵੇ। ਬਾਬਾ ਤੁਸਾਂ ਮੇਰੇ ਕੋਲ ਟੋਰੀ ਆਈ, ਤੁਹਾਡੀ ਦਾੜੀ ਕਾਲੀ, ਹੁਣ ਸਫੈਦ ਕਿਉਂ? ਚਿੱਟੀਆਂ ਦਾੜੀਆਂ ਲਿਓ ਜਿਹੜੇ ਰੋਂਦੇ ਬੈਠੇ, ਹੁਸੈਨ ਅਕਬਰ ਦਾ ਮੂੰਹ ਚੁੰਮ ਕੇ ਆ ਦੇ। ਅਕਬਰ ਕੋਈ ਤੇਰੇ ਜੀਆਂ ਤੇਰਾ ਪੁੱਤਰ ਹੋਵੇ ਆ, ਉਹ ਪਿਆਸਾ ਹੋਵੇ ਆ, ਫਿਰ
برچی دا پھل لگیا تیری بھی داڑی سفید ہوئے اکبر میں شکوا نہیں کردا میں اودی رضا تے راضیاں بابا کیویں آیا ہے فرمایا اکبر تینوں چھاوان آیا اکبر دا بابا چا ضرور ہے کر دی آئی جیو میرا لال اکبر آدھے بابا میرے سینے تے برچی لگی ہوئی آئی ادھی برچی جسم وچ او غفور پتر جیونی ادھی باہر بابا یا برچی کڈ جا ਮੈਨੂੰ ਚਾਵਣ ਪਵੇ ਤੈਨੂੰ ਨਾ ਲੱਗ ਪਵੇ ਮੇਰੀ ਮਾਂ ਏ ਨਾ ਦਾਦੀ ਏ ਨਾ ਆਖੇ ਹੁਸੈਨ ਤੇਰੀ ਵਜ੍ਹਾ ਨਾਲ ਬਰਜੀ ਲੱਗੀ ਆ ਜੀ ਬਾਬਾ ਤੂੰ ਬਰਜੀ ਕੱਢ ਲੈ ਸਹੀ ਆਜ਼ਾਦਾ ਤੇਰੀ ਜੱਤ ਦੀ ਕਸਮ ਏ ਹੁਸੈਨ ਦਾ ਅਕਬਰ ਮੈਂ ਬਰਜੀ ਕੱਢੇ ਨਾ ਮਗਰ ਸ਼ਰਤ ਏ ਹੱਲੀ ਨਾ ਬਾਬਾ ਉਹਦੀ ਵਜ੍ਹਾ ਫਰਮਾਇਆ ਮੱਤਣ ਰੱਬ ਕੁਰਬਾਨੀ ਕਬੂਲ ਨਾ ਮੈਂ ਸਾਬਰਾਂ ਦਾ ਸੁਲਤਾਨਾ ਅਕਬਰਾਂ ਦੇ ਬਾਬਾ ਮੈਂ ਨਾ ਹੰਦਾ ਇੱਕ ਹੱਥ ਜ਼ਮੀਨ ਤੇ ਰੱਖਿਆ ਹੈ ਦੂਸਰੇ ਹੱਥ ਨਾਲ ਪਰਚੀ ਨੂੰ ਹੱਥ ਲਾਇਆ ਹੈ ਹੁਣ ਸੁਣੋ ਨਾ ਸੁਣੋ ਤੁਹਾਡੀ ਮਰਜ਼ੀ ਆਦਨ ਅਕਬਰ ਹੱਲੀ ਨਾ ਆਦੇ ਬਾਬਾ ਇੱਕ ਕੰਮ ਕਰੋ ਮੇਰਾ ਮੂੰਹ ਮੇਰੇ ਕਾਤਲੇ ਵਾਲੇ ਪਾਸੇ ਕਰ ਦਿਓ ਬੇਟਾ ਕਿਉਂ ਆਦਨ ਬਾਬਾ ਜਦਨ ਪਰਚੀ ਮਾਰੀ ਆਈ ਮੈਨੂੰ ਅਸਤਾਸ ਮੈਨੂੰ ਆਦਾ ਜਦਨ ਤੇਰਾ ਪਿਉ ਕੱਢੇ ਸੀ ਪਤਾ ਥਾਂ ਲੱਗ ਸੀ ਉਹਨੂੰ ਮੈਂ ਆਦਾ ਆ ਜ਼ਾਲਿਮਾ ਆਪਣਾ ਜਬਰ ਦੇਖ ਬਾਬੇ ਦਾ ਸਬਰ ਉਹ ਮੈਂ ਸਦਕੇ ਬਾਬੇ ਦਾ ਸਬਰ ਵੇਖ ਵਾਲਾ ਮਨ ਸਬਰ ਵਗਾ ਫਰਾ ਅੱਲਾ ਗਵਾਏ ਖੱਤ ਜ਼ਮੀਨ ਤੇ ਰੱਖੇ ਨੇ ਹੁਣ ਬੋਲੋ ਨਾ ਬੋਲੋ ਮੇਰਾ ਦੀਆਂ ਪਿਆ ਹੱਥ ਬਰਛੀ ਤੇ ਲਏ ਨੇ ਉਹ ਤੇਰੇ ਪੁੱਤਰ ਦੇ ਪੈਰ ਵਿੱਚ ਕਿੱਕਰ ਦਾ ਕੰਡਾ ਲੱਗੇ ਤੈਨੂੰ ਨਿੰਦਰ ਨਹੀਂ ਆਉਂਦੀ ਅਕਬਰ ਦੇ ਸੀਨੇ ਵਿੱਚ ਬਰਛੀ ਕੱਢਣ ਪਏ ਨਾ ਜਵਾਨੀ ਰਜਮਾਣੋ ਜਿਹੜੇ ਰੋਂਦੇ ਬੈਠੇ ਵੇ ਦੁਆ ਅੱਲਾ ਕਰੇ ਇਹਨਾਂ ਅੱਖਾਂ ਵਿੱਚ ਹੁਸੈਨ ਦੀਦਾਰ ਕਰਾਵੇ ਉਹ ਗੁਨਾਹਗਾਰ ਹੈ ਅੱਲਾ ਕਰੇ ਅਕਬਰ ਦਾ ਚਿਹਰਾ ਨਸੀਬ ਹੋਵੇ ਖਾਬ ਵਿੱਚ ਉਹ ਜਵਾਨੀ ਰਜਮਾਣੋ ਚਲੇ ਅਕਬਰ ਦੇ ਸੀਨੇ ਵਿੱਚ ਪਰਛੀ ਕੱਢਣ ਪਏ ਅਕਬਰ ਤਾਂ ਨਹੀਂ ਹਲਿਆ ਜ਼ਮੀਨੇ ਕਰਬਲਾ ਹੱਲਣ ਪੈ ਗਈ ਚਲੇ ਜ਼ਮੀਨ ਹੱਲੀ ਹੈ ਫਰਮਾਇਆ ਜ਼ਮੀਨ ਨਾ ਹੱਲ ਮੈਂ ਹੁਸੈਨ ਉਹ ਮੈਂ ਸਦਕੇ ਪੀਰ ਬਹਾਦਰ ਸ਼ਾਹ ਸਲਾ ਫਿਰਾ ਦੀ ਬਖਸ਼ਿਸ਼ ਹੋਵੀ ਇਰਫਾਨ ਮਾਂ ਨੂੰ ਅੱਲਾ ਸਿਹਤ ਦੇਵੀ ਅੱਲਾ ਗਵਾ ਜੜਵਲੇ ਹੁਸੈਨ ਬਰਜੀ ਕੱਢਣ ਲੱਗੇ ਅਕਬਰ ਨਹੀਂ ਹੱਲਿਆ ਜ਼ਮੀਨ ਹੱਲਣ ਪੈ ਗਈ ਹੈ ਹੁਸੈਨ ਇੱਕ ਹੱਥ ਜ਼ਮੀਨ ਤੇ ਰੱਖਿਆ ਹੈ ਅਕਬਰ ਨੂੰ ਚਾਇਆ ਹੈ ਮੈਂ ਆਖਿਆ ਚਾਇਆ ਹੈ ਤਾਂ ਸਮਝਿਆ ਨਹੀਂ ਟੱਕੇ ਟੱਕੇ ਕੇ ਲੋਗੋ ਕੇ ਹਾਸੇ ਹੋਤੇ ਹੈ ਐਂਬੂਲੈਂਸ ਆਤੀ ਹੈ ਹਜ਼ਾਰਾਂ ਬੰਦੇ ਖੂਨ ਦੇਵਣ ਵਾਲੇ ਹੋਦਨ ਇੱਕੋ ਅੱਲਾ ਰਾਜ਼ੀ ਹੁਸੈਨ ਜਿਹੜਾ ਅਕਬਰ ਨੂੰ ਛੇਂਦਾ ਹੈ ਕਾਰੀ ਸਾਹਿਬ ਤੇਰੀ ਤਿਲਾਵਤ ਦੀ ਕਸਮ ਅਕਬਰ ਦਾ ਸਰ ਪਿਉ ਦੇ ਕੰਧੇ ਤੇ ਆਇਆ ਆ ਹੱਸਣ ਦੀ ਗੱਲ ਏ ਤੇ ਰਲ ਕੇ ਹੱਸਦੇ ਆਏ ਉਹ ਮੈਂ ਸਦਕੇ ਅਕਬਰ ਦੇ ਪੈਰ ਜ਼ਮੀਨੇ ਕਰਬਲਾ ਤੇ ਲੱਗੇ ਅਕਬਰ ਦਾ ਕੰਧਾ ਇੱਥੇ ਆ ਅਕਬਰ ਦੇ ਬਾਬਾ ਮੈਨੂੰ ਕਿਤੇ ਲਈ ਵੇ ਨਾ ਏ ਫਰਮਾਇਆ ਮੇਰਾ ਤਿੰਨ ਭੇਣੀਆਂ ਨੂੰ ਉਹਨਾਂ ਨੂੰ ਲਵਣ ਵੇਂਦਾ ਪਿਆ ਅਕਬਰ ਦੇ ਬਾਬਾ ਤੇਰੀਆਂ ਤਿੰਨ ਨੇ ਮੇਰੀ ਇੱਕ ਮਦੀਨੇ ਰਹਿ ਮੇਰੀ ਇੱਕ ਮਦੀਨੇ ਰਹਿ ਗਈ ਹੈ ਬਾਬਾ ਮਿਹਰਬਾਨੀ ਕਰ ਤੇਰੀਆਂ ਤਿੰਨ ਮੈਨੂੰ ਵੇਖ ਲੈ ਸੇ ਮਿਹਰਬਾਨੀ ਕਰ ਮੈਨੂੰ ਭੇਣ ਮਿਲਾ ਮੈਂ ਸੁਗਰਾ ਨੂੰ ਵੇਖਣਾ ਜਾਣਾ ਉਹ ਭੇਣੀ ਤੇ ਦਿਲ ਨਾ ਤੋੜੇ ਕਰੋ ਜਿਤਨੇ ਕੁਆਰੇ ਬੈਠੇ ਵੇ ਦੂਲੇ ਬੈਠੇ ਵੇ ਉਹ ਬਹਿਣਾ ਨਾ ਹੋਵਣ ਤਾਂ ਦੂਲੇ ਦੀ ਸ਼ਾਦੀ ਨੂੰ ਰੰਗ ਨਿਵੇ ਲੱਗਦਾ ਉਹ ਭੇਣੀ ਅਜੀਬ ਹੁੰਦੀਆਂ ਨੱਲਾ ਗਵਾ ਉਹ ਜਿਹੜੇ ਵੇਲੇ ਬੀਬੀ ਸੁਗਰਾ ਫੌਤ ਹੋਈ ਹੈ ਕਿਬਲਾ ਇਮਾਮ ਸੱਜਾਦ ਫਰਮਾਉਂਦੇ ਮੈਨੂੰ ਬੰਦੇ ਆਖਿਆ ਜੀ ਸੁਗਰਾ ਦੇ ਸਮਾਨ ਚੋਂ ਕਿਆ ਨਿਕਲਿਆ ਹੈ ਮੈਂ ਸੰਦੂਕ ਖੋਲਿਆ ਤਾਂ ਉਹਦੇ ਵਿੱਚ ਅਕਬਰ ਦੀ ਸ਼ਾਦੀ ਦਾ ਸਮਾਨ
ਜੇ ਮੈਂ ਪੜਦਾ ਮੈਂ ਕੁਰਬਾਨ ਹੋਵਾਂ ਮੇਰੇ ਹੁਸੈਨ ਬਾਦਸ਼ਾਹ ਫਰਮਿੰਦ ਅਕਬਰ ਮੰਗ ਕਿਆ ਮੰਗਦਾ ਹੈ ਆਦੇ ਬਾਬਾ ਮਦੀਨੇ ਵਿੱਚ ਭੇਡ ਵਿਖਾਓ ਜਿਵੇਂ ਮੁਹਕਮ ਦੀਨ ਸੈਰਾਨੀ ਬਾਦਸ਼ਾਹ ਖਾਨ ਕਿਬਲਾ ਖੈਰਪੁਰ ਟਾਮੇ ਵਾਲੀ ਵਿਚੋਂ ਔਰ ਬਰਾਤ ਨੂੰ ਮਦੀਨਾ ਵਿਖਾਇਆ ਇਵੇਂ ਹੁਸੈਨ ਦਾ ਵੇਖ ਮਦੀਨੇ ਮੈਂ ਤੁਹਾਡਾ ਡੇਢ ਮਿੰਟ ਦਾ ਮਹਿਮਾਨ ਹਾਂ ਫਿਰ ਮੈਂ ਮਿਲਾਂ ਨਾ ਮਿਲਾਂ ਅੱਲਾ ਇਹਨਾਂ ਦੀ ਹਯਾਤੀ ਕਰੇ ਫਰਮਿੰਦ ਨੇ ਵੇਖ ਮਦੀਨੇ ਅਕਬਰ ਮਦੀਨੇ ਦੋ ਵੇਖਿਆ ਆਦੇ ਬਾਬਾ ਅਸਤਾਜ਼ ਦਾ ਤੀਰ ਝੱਲਣ ਸੌਖਾ ਆਈ ਪਰਚੀ ਝੱਲਣ ਸੌਖੀ ਆਈ ਫੇਰ ਨਹੀਂ ਵੇਖੀ ਵੇਂਦੀ ਫਰਮਾਇਆ ਕਿਆ ਵੇਖੀ ਆਈ ਆਦੇ ਬਾਬਾ ਮੇਰੇ ਪੈਰਾਂ ਦੇ ਨਿਸ਼ਾਨ ਨਾਲ ਬੈਠੀ ਏ ਆਦੀ ਬੈਠੀ ਅਕਬਰ ਦਸ ਗੁਜ਼ਰਦੀ ਪਈ ਆਈ ਹੁਣ ਤਾਂ ਆਵੇਂ ਹੋ ਜਿਹੜੀ ਆਦੀ ਤੁਮ ਜਬ ਕਭੀ ਸਰ ਵੀ ਸਿਹਰਾ ਸਜਾਨਾ ਅਕਬਰ ਮੈਂ ਵੀ ਬਹਿਣ ਹੂੰ ਮੁਝੇ ਭੂਲ ਨਾ ਜਾਣਾ ਅਕਬਰ ਅਗਰ ਮਸਰੂਫ ਹੋ ਤਾਂ ਨਾ ਲੈਣੇ ਆਨਾ ਮੈਂ ਖੁਦ ਚਲੀ ਆਉਂਗੀ ਤਾਰੀਖ ਬਤਾਨਾ ਅਕਬਰ ਅਗਰ ਤੇਰੀ ਸ਼ਾਦੀ ਸੇ ਪਹਿਲੇ ਮੈਂ ਮਰ ਜਾਊਂ ਤੋ ਯੇ ਅੱਲਾਹ ਕੀ ਮਰਜ਼ੀ ਤੁਮ ਆਪਣੀ ਬਾਰਾਤ ਕੋ ਮੇਰੀ ਕਬਰ ਮਿਲਾਨਾ ਅਕਬਰ ਅਕਬਰ ਦੀ ਰੂਹ ਪਰਵਾਜ਼ ਹੋਈ ਏ ਸੈਯਦਜ਼ਾਦਾ ਹੁਸੈਨ ਅਕਬਰ ਨੂੰ ਜ਼ਮੀਨ ਤੇ ਰੱਖੇ ਆਦਨ ਅੱਲਾਹ ਇਹ ਤਾਂ ਇੱਕ ਅਲੀ ਅਕਬਰ ਅਗਰ ਦਸ ਵੀ ਹੋਵੇ ਨਾ ਕੁਰਬਾਨ ਕਰੇਂਦਾ ਵਨਾ ਨਾਨੇ ਦਾ ਦੀਨ ਬਚ ਜਾਵੇ ਰੱਬ ਦਾ ਕੁਰਾਨ ਬਚ ਜਾਵੇ ਵਾਲਾ ਮਨ ਸਬਰੋ ਵਗਫਰੋ ਇਨਾ ਦਾਲ ਕਲਮ ਅਜ਼ਮਿਲ ਉਮੂਰ ਕਾਸ਼ਿਫ ਤੁਹਾਡਾ ਸ਼ੁਕਰੀਆ ਤੁਹਾਡੇ ਅਮਲ ਦਾ ਸ਼ੁਕਰੀਆ ਸਾਰੇ ਦਾ ਸ਼ੁਕਰੀਆ ਅੱਲਾ ਵਾਸਤੇ ਤੁਹਾਡੇ ਛੋਟੇ ਛੋਟੇ ਬੱਚੇ ਰੋ ਰਹਿਣ ਮਹਿਫਿਲ ਨੂੰ ਮਹਿਫਿਲ ਸਮਝੋ ਸਾਡੀ ਖਾਤਰ ਨਹੀਂ ਬਾਵਣਾ ਤੁਸਾਂ ਹੁਸੈਨ ਬਾਦਸ਼ਾਹ ਦੀ ਖਾਤਰ ਬਾਵਣਾ ਹੈ ਮਿਹਰਬਾਨੀ ਕਰੋ ਬਹੁਤ ਅੱਛੇ ਅੱਛੇ ਪੜ੍ਹਾਉਣ ਵਾਲੇ ਮੌਜੂਦ ਹੈ ਮਿਹਰਬਾਨੀ ਫਰਮਾਓ ਜੀ ਅੱਲਾ ਪਾਕ ਮੇਰੀ ਦੁਆ ਹੈ ਸਾਬਿਰ ਵਲੀ ਸਾਉਣ ਵਾਲੇ ਦੇ ਮਾਮਲਾਤ ਅੱਲਾ ਸੋਹਣੇ ਫਰਮਾਵੇ ਅੱਲਾ ਤੁਹਾਡੇ ਮੇਰੇ ਉੱਤੇ ਰਹਿਮਤਾਂ ਫਰਮਾਵੇ ਜੀ ਮਿਹਰਬਾਨੀ ਬੇਟਾ ਅੱਲਾ ਜੀ ਬੇਟਾ ਹੁਣ ਟਾਈਮ ਨਹੀਂ ਹੈ ਕਾਰੀ ਸਾਹਿਬ ਵੀ ਬੈਠੇ ਨੇ ਠੀਕ ਹੈ ਚਲੋ ਮੈਂ ਇੱਕ ਕਸੀਦਾ ਪੜ੍ਹ ਦੇਣਾ ਹੁਣ ਸਿੱਧ ਨਾ ਕਰਨਾ ਇਤਨਾ ਹਜ਼ਾਰਾਂ ਦੇ ਮਜਮੇ ਦੇ ਸਾਹਮਣੇ ਆਖਿਰ ਪੜ੍ਹਨ ਵਾਲੇ ਹੋਰ ਵੀ ਹਨ ਠੀਕ ਹੈ ਨਾ ਜੀ ਮੈਂ ਕਸੀਦਾ ਪੜ੍ਹਦਾ ਨਹੀਂ ਪੜ੍ਹ ਦੇਵਾਂ ਕਸੀਦਾ ਸੁਣਾ ਦੇਵਾਂ ਜੀ ਤੁਹਾਨੂੰ ਆਖੋ ਤਾਂ ਮੈਂ ਪੜ੍ਹਦਾ ਵਰਨਾ ਨਹੀਂ ਪੜ੍ਹਦਾ ਜੀ ਮੈਂ ਇਹਨੂੰ ਫਿਰ ਸੁਣਨੀ ਹੈ ਕੋਈ ਸਿੱਧੀ ਤਾਂ ਨਹੀਂ ਹੈ ਨਾ ਜੀ ਮੈਂ ਪੜ੍ਹ ਦੇਣਾ ਜੀ ਇਹ ਮੈਂ ਜੀ ਮੈਂ ਤੁਹਾਡੇ ਆਖੇ 'ਤੇ ਪੜ੍ਹਦਾ ਲੇਕਿਨ ਤੁਸੀਂ ਖਿਦਮਤ ਕਰਨੀ ਹੈ ਇਹ ਮੇਰੇ ਨਾਲ ਮੇਰੇ ਦੋ ਹਮ ਸਫ਼ਰ ਸੈਯਦਾਦਾ ਬੈਠਣ ਕਦੇ ਇਹ ਖਾਲੀ ਨਾ ਜਾਵਣ ਤੁਹਾਡੇ ਦਰਬਾਰ ਆਲੀਆ ਵਿੱਚੋਂ ਸ਼ੌਕਤ ਮੈਂ ਤੇਰੀ ਜਗ੍ਹਾ 'ਤੇ ਪੜ੍ਹਦਾ ਨਮਾਜ਼ ਪੜ੍ਹ ਨਮਾਜ਼ ਦਾ ਪੜ੍ਹਨ ਬੜਾ ਸਵਾਬ ਹੁਸੈਨ ਲਾ ਜਵਾਬ ਹੁਸੈਨ ਲਾ ਜਵਾਬ ਹੁਸੈਨ ਲਾ ਜਵਾਬ ਹੁਸੈਨ ਲਾ ਜਵਾਬ ਹੁਸੈਨ ਲਾ ਹੁਸੈਨ ਲਾ ਜਵਾਬ ਹੁਸੈਨ ਲਾ ਜਵਾਬ ਹੁਸੈਨ ਲਾ ਜਵਾਬ ਹੁਸੈਨ ਬਹੁਤ ਸ਼ੁਕਰੀਆ ਇੱਕ ਦਫ਼ਾ ਇਵੇਂ ਹੱਥ ਚਾ ਲਓ ਜਿਵੇਂ ਮੇਰਾ ਪੁੱਤਰ ਚਾਈ ਬੈਠਾ ਹੈ ਮੈਨੂੰ ਪਤਾ ਲੱਗਦਾ ਪਿਆ ਹੈ ਮਹਿਫਿਲ ਜਿਵੇਂ ਕਰਬਲਾ ਵੇਂਦੀ ਪਈ ਹੈ ਅੱਲਾ ਤੁਹਾਡੀ ਮਿਹਨਤ ਕਬੂਲ ਫਰਮਾਵੇ ਹੁਸੈਨ ਲਾ ਜਵਾਬ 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 ਅੰਮੜੀ ਬਤੂਲ ਹੈ ਤੇ ਬਾਪ ਭੋ ਤੁਰਾਬ ਹੁਸੈਨ ਲਾ ਜਵਾਬ ਹੁਸੈਨ ਲਾ ਜਵਾਬ ਤੁਸੀਂ ਹੱਥ ਦਾ ਇੱਕ ਦਫ਼ਾ ਚਾਲੋ ਮੈਂ ਤੁਹਾਡਾ ਗਵਾਹ ਬਣ ਜਾ ਸਾਂ ਹੁਸੈਨ ਲਾ ਜਵਾਬ ਹੁਸੈਨ ਲਾ ਜਵਾਬ ਹੁਸੈਨ ਲਾ ਜਵਾਬ ਹੁਸੈਨ ਲਾ ਜਵਾਬ ਨਬੀਆਂ ਦੀ ਮਿਹਨਤਾਂ ਕੋ ਰੰਗ ਦਿੱਤਾ ਅਲੀ ਦੇ ਲਾਲ ਨੇ ਨਬੀਆਂ ਦੀ ਮਿਹਨਤਾਂ ਕੋ ਰੰਗ ਦਿੱਤਾ ਅਲੀ ਦੇ ਲਾਲ ਨੇ ਛੁਕਾ ਦਿੱਤਾ ਯਜ਼ੀਦੀਅਤ ਕੋ ਇਹਨ ਛੋਟੇ ਬਾਲ ਨੇ ਇਹਨ ਛੋਟੇ ਬਾਲ ਨੇ ਪਿੱਠੀ ਮੈਂ ਖੋਲ ਖੋਲ ਕੇ ਦੁਨੀਆਂ ਦੀ ਹਰ ਕਿਤਾਬ ਹੁਸੈਨ ਲਾ ਜਵਾਬ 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 ਦਰ ਜਾਫਰ ਛੋੜੀ ਨਾ ਇਹੀ ਲਜ ਪਾਲਦਾ ਦਰ ਜਾਫਰ ਛੋੜੀ ਨਾ ਇਹੀ ਲਜ ਪਾਲਦਾ ਜ਼ੈਨਬ ਦੇ ਵੀਰ ਦਾ ਸਹਾਰਾ ਦੇ ਲਾਲ ਦਾ
ਸਹਾਰਾ ਦੇ ਲਾਲ ਦਾ ਭੁੱਖੇ ਵੀ ਰਜਾ ਦੇਂਦਾ ਦੇਂਦਾ ਬੇਹਿਸਾਬ ਭੁੱਖੇ ਵੀ ਰਜਾ ਦੇਂਦਾ ਦੇਂਦਾ ਬੇਹਿਸਾਬ ਹੁਸੈਨ ਲਾ ਜਵਾਬ ਹੁਸੈਨ ਲਾ ਜਵਾਬ ਅੱਲਾਹ ਤੁਹਾਨੂੰ ਸਲਾਮਤ ਰੱਖੇ ਅੱਲਾ ਕਰੇ ਇਹ ਹਜ਼ਾਰਾਂ ਦਾ ਬਚਵਾ ਮੇਰਾ ਅੱਲਾ ਇਹਨੇ ਵਿੱਚ ਤੇਰੇ ਕਈ ਪਿਆਰੇ ਆਏ ਬੈਠੇ ਇਹਨਾਂ ਦੇ ਸਦਕੇ ਮੇਰੇ ਮੇਜ਼ਬਾਨਾਂ ਦੀ ਹਯਾਤੀ ਦਰਾਜ ਫਰਮਾ ਅੱਲਾ ਤੁਹਾਨੂੰ ਸਲਾਮਤ ਰੱਖੇ ਆਓ ਅਲਾਮਾ ਸਾਹਿਬ ਮਹਿਕ ਸੰਭਾਲੋ ਔਰ ਮਹਿਮਾਨ ਜਿਹੜੇ ਤੁਸੀਂ ਸੱਦੇ ਹੋਏ ਹਨ ਮੇਰੀ ਇਤਲਾਤ ਦੇ ਮੁਤਾਬਿਕ ਉਹ ਤਸ਼ਰੀਫ ਲਏ ਹਨ ਹਰ ਕੋਈ ਆਪਣੀ ਨੌਕਰੀ ਪੇਸ਼ ਕਰੇ ਸੀ ਕਾਰੀ ਸਾਹਿਬ ਦੀ ਤਿਲਾਵਤ ਹੋ ਸੀ ਖਤੀਬ ਪਾਕਿਸਤਾਨ ਅਲਾਮਾ ਖਾਲਿਦ ਮਹਿਮਦ